ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵਾਂ ਪ੍ਰਕਾਸ਼ ਪਰਵ ਨੂੰ ਮਨਾਉਣ ਵਾਸਤੇ ਅੱਜ ਵਿਸ਼ੇਸ਼ ਟ੍ਰੇਨ ਜਿਹੜੀ ਹੈ ਜਲੰਧਰ ਤੋਂ ਰਵਾਨਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ, ਸਰਦਾਰ ਬਲਕਾਰ ਸਿੰਘ ਵੀ ਮੌਕੇ ਤੇ ਪਹੁੰਚੇ ਹੋਏ ਨੇ ਸ਼ਰਧਾਲੂਆਂ ਨੂੰ। ਬਲਕਾਰ ਜੀ, ਅੱਜ ਵਿਸ਼ੇਸ਼ ਟ੍ਰੇਨ ਜਿਹੜੀ ਹੈ ਜਲੰਧਰ ਤੋਂ ਰਵਾਨਾ ਕੀਤੀ ਜਾ ਗਈ ਹੈ। ਹਾਂਜੀ ਬਿਲਕੁਲ ਜੀ, ਹਰ ਤਰ੍ਹਾਂ ਜਿੱਦਾਂ ਸਾਲ ਤੁਸੀਂ ਹਰ ਸਾਲ ਜਾਂਦੀ ਹੈਗੀ ਗੁਰੂ ਮਹਾਰਾਜ ਦੇ ਵਾਰਾਣਸੀ ਵਾਸਤੇ ਸੰਤ ਬਾਬਾ ਦਿਨਦਾਸ ਦਾਸ ਜੀ ਵਾਈ। ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ, ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਜਾਣੀ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ। ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ। ਇਹ ਸਾਰੀ ਜਿਹੜਾ ਪੂਰਾ ਸਮਾਜ ਜਾਂਦਾ ਹੈਗਾ, ਔਰ ਬੜੀ ਖੁਸ਼ੀ ਦੀ ਗੱਲ ਹੈ, ਪ੍ਰਕਾਸ਼ ਮਹਾਰਾਜ ਦਾ ਪ੍ਰਕਾਸ਼ ਉਸ ਤੋਂ ਹੋਇਆ ਤੇ ਗੁਰੂ ਅਰਦਾਸ ਵਾਸਤੇ ਸੰਗਤਾਂ ਹੁੰਮ ਹੁੰਮ ਆ ਕੇ ਖੁਸ਼ੀ ਦੇ ਵਿੱਚ ਜਾ ਰਹੀਆਂ ਹੈਗੀਆਂ। ਸੁਸ਼ੀਲ ਰਿੰਕੂ ਵੀ ਪਹੁੰਚੇ ਹੋਏ ਨੇ। ਸੁਸ਼ੀਲ ਰਿੰਕੂ ਜੀ, ਗੁਰੂ ਮਹਾਰਾਜ ਦੀ ਅਸ਼ੀਰਵਾਦ ਨਾਲ ਅੱਜ ਵਿਸ਼ੇਸ਼ ਟ੍ਰੇਨ ਜਿਹੜੀ ਹੈ ਕਾਂਚੀ ਲਈ ਰਵਾਨਾ ਕੀਤੀ ਜਾ ਰਹੀ ਹੈ। ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਡੇਰਾ ਸੱਚਖੰਡ ਬੱਲਾਂ ਦੇ ਰਹਿਬਰ ਮੁਖੀ ਸੰਤ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਟ੍ਰੇਨ ਹਰ ਸਾਲ ਜਾਂਦੀ ਹੈ, ਔਰ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਖੁਸ਼ੀਆਂ ਦੇ ਨਾਲ ਸੰਗਤ ਦਾ ਜਿਹੜਾ ਸਵਾਗਤ ਕਰਨ ਦੇ ਲਈ, ਉਹਨਾਂ ਨੂੰ ਸੀ ਆਫ ਕਰਨ ਦੇ ਲਈ ਇੱਥੇ ਪਹੁੰਚੀ ਹੈ। ਸੋ ਮੈਂ ਆਪਣੇ ਵੱਲੋਂ, ਆਪਣੇ ਪਾਰਟੀ ਵੱਲੋਂ ਸਾਰੀ ਸੰਗਤ ਨੂੰ ਵਧਾਈ ਦਿੰਦਾ, ਔਰ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸੇ ਤਰੀਕੇ ਨਾਲ ਖੁਸ਼ੀਆਂ ਦੇ ਨਾਲ ਸੰਗਤ ਗੁਰੂ ਮਹਾਰਾਜ ਦਾ ਜਿਹੜਾ ਦਿਹਾੜਾ ਮਨਾ ਕੇ ਇਸੇ ਤਰੀਕੇ ਦੇ ਨਾਲ ਵਾਪਸ ਪਹੁੰਚੇ। ਤੁਸੀਂ ਦੇਖ ਸਕਦੇ ਹੋ ਹੋਰ ਵੀ ਜਿਹੜੀ ਸੰਗਤ ਇੱਥੇ ਸ਼ਰਧਾਲੂਆਂ ਨੂੰ ਭੇਜਣ ਵਾਸਤੇ, ਔਰ ਹੋਰ ਵੀ ਜਿਹੜੇ ਸ਼ਰਧਾਲੂ ਇੱਥੋਂ ਜਿਹੜੇ ਹੈ ਕਾਂਚੀ ਨੂੰ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਇੱਥੋਂ ਜਾ ਰਹੇ ਨੇ। ਔਰ ਇਹ ਟ੍ਰੇਨ ਜਿਹੜੀ ਕੱਲ੍ਹ ਯਾਨੀ ਕਿ 22 ਤਾਰੀਖ ਨੂੰ ਕਾਂਚੀ ਪਹੁੰਚੇਗੀ, 24 ਤਰੀਕ ਨੂੰ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾਏਗਾ, ਔਰ 26 ਤਾਰੀਖ ਨੂੰ ਇਹੀ ਟ੍ਰੇਨ ਜਿਹੜੀ ਹੈ ਵਾਪਸ ਸੰਗਤ ਨੂੰ ਲੈ ਕੇ ਜਲੰਧਰ ਪਹੁੰਚੇਗੀ। ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ, ਹਜ਼ਾਰਾਂ ਹੀ ਸ਼ਰਧਾਲੂ ਜਿਹੜਾ ਗੁਰੂ ਮਹਾਰਾਜ ਦਾ ਜਨਮ ਦਿਹਾੜਾ, ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਕਾਂਚੀ ਜਾ ਰਹੀ ਹੈ। 647ਵਾਂ ਪ੍ਰਕਾਸ਼ ਪਰਵ ਸ਼੍ਰੀ ਗੁਰੂ ਰਵਿਦਾਸ ਜੀ ਦਾ, ਮਹਾਰਾਜ ਜੀ ਦਾ ਪ੍ਰਕਾਸ਼ ਪਰਵ ਜਿਹੜਾ ਮਨਾਉਣ ਵਾਸਤੇ ਜਿਹੜੀ ਹੈ ਸੰਗਤ ਜਿਹੜੀ ਹੈ ਕਾਂਚੀ ਲਈ ਰਵਾਨਾ ਹੋ ਰਹੀ ਹੈ। ਸੰਗਤ ਦੇ ਵਿੱਚ ਕਾਫੀ ਉਤਸ਼ਾਹ ਨੂੰ ਮਿਲਿਆ। 22 ਤਾਰੀਖ ਯਾਨੀ ਕਿ ਕੱਲ੍ਹ ਇੱਕ ਟ੍ਰੇਨ ਅੰਸ਼ ਪਹੁੰਚੇਗੀ, ਔਰ 24 ਤਰੀਕ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾਏਗਾ, ਔਰ 26 ਤਾਰੀਖ ਨੂੰ ਇਹੀ ਟ੍ਰੇਨ ਸੰਗਤ ਨੂੰ ਵਾਪਸ ਲੈ ਕੇ ਜਲੰਧਰ ਲਈ ਵਾਪਸ ਆਏਗੀ। ਗੁਰੂ ਮਹਾਰਾਜ ਜੀ ਦਾ ਸਤਸੰਗ ਕੀਤਾ ਜਾ ਰਿਹਾ ਹੈ। ਹੋਰ ਵੀ ਜਿਹੜੀ ਇੱਥੇ ਲੋਕ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਅੱਜ ਭਾਰੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਕਾਂਚੀ ਲਈ ਜਾ ਰਹੇ ਨੇ। ਮੈਂ ਸਤਪਾਲ ਸਾਹਿਬ, ਪ੍ਰਧਾਨ ਸ਼੍ਰੀ ਗੁਰਦਾਸ ਵੈਲਫੇਅਰ ਟਰੱਸਟ ਈਸਟਰਨ ਨਵਾਂਸ਼ਹਿਰ, ਪਹਿਲਾਂ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਪੁਰਬ ਜਿਹੜਾ ਮਨਾਉਣ ਲਈ ਸੰਗਤਾਂ ਸਪੈਸ਼ਲ ਬੇਗਮਪੁਰਾ ਐਕਸਪ੍ਰੈਸ ਟ੍ਰੇਨ ਦੇ ਰਾਹੀਂ ਸਤਿਗੁਰੂ ਸਵਾਮੀ ਨਿਰੰਜਨਦਾਸ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ, ਉਹਨਾਂ ਦੀ ਦੇਖ ਰੇਖ ਕਾਂਚੀ ਬਨਾਰਸ ਵਿਖੇ ਇਹ ਪੁਰਬ ਜਿਹੜਾ ਮਨਾਉਣ ਲਈ ਇਹ ਸਪੈਸ਼ਲ ਟ੍ਰੇਨ ਦੇ ਰਾਹੀਂ ਇਹ ਜਾ ਰਹੇ ਨੇ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਦੇਸ਼ ਵਿਦੇਸ਼ ਦੇ ਵਿੱਚੋਂ ਵੱਖ ਵੱਖ ਇਲਾਕਿਆਂ ਤੋਂ ਟ੍ਰੇਨਾਂ ਰਾਹੀਂ, ਆਪਣੇ ਸਾਧਨ ਰਾਹੀਂ ਜਾਂ ਹਵਾਈ ਜਹਾਜ਼ਾਂ ਦੇ ਰਾਹੀਂ ਜਿਹੜੇ ਸੰਗਤਾਂ ਆ ਇਹ ਸਤਿਗੁਰਾਂ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਬਹੁਤ ਹੀ ਉਤਸ਼ਾਹ ਦੇ ਨਾਲ ਕਾਂਚੀ ਬਨਾਰਸ ਵਿਖੇ ਇਹ ਪਹੁੰਚ ਰਹੀਆਂ ਨੇ, ਅਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਆ ਉਹ ਸੰਗਤ ਦੇ ਉੱਥੇ ਪਹੁੰਚਣ ਦੀ ਇੱਥੇ ਜਿਹੜੀ ਸੰਭਾਵਨਾ ਹੈ। ਸੋ ਅੱਜ ਇਹ 21 ਫਰਵਰੀ ਨੂੰ ਵਿਸ਼ੇਸ਼ ਜਿਹੜੀ ਟ੍ਰੇਨ ਆ
ਬੇਗਮਪੁਰ ਐਕਸਪ੍ਰੈਸ ਜਿਹੜੀ ਕਿ ਡੇਰਾ ਸੱਚਖੰਡ ਬੱਲਾਂ ਵੱਲੋਂ ਇਹ ਪਿਛਲੇ 2000 ਸਾਲ ਤੋਂ ਲੜੀਵਾਰ ਜਿਹੜੀ ਚਲਾਈ ਗਈ ਹੈ, ਇਹ ਸੰਤਾਂ ਮਹਾਂਪੁਰਸ਼ਾਂ ਦੀ ਸਰਪ੍ਰਸਤੀ ਹੇਠ ਹਰ ਸਾਲ ਉੱਥੇ ਜਾ ਕੇ ਜਿਹੜਾ ਗੁਰਪੁਰਬ ਜਿਹੜਾ ਆ ਉਹ ਕਾਂਸ਼ੀ ਬਨਾਰਸ ਉੱਤੇ ਸ੍ਰੀ ਗੋਬਰਧਨਪੁਰ ਵਿਖੇ ਜਾ ਕੇ ਜਿਹੜਾ ਮਨਾਉਂਦੇ ਆ। ਸੋ ਇਸ ਵਾਰ ਜਿਹੜਾ ਸੰਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਆ ਉਹ ਉਤਸ਼ਾਹ ਆ, ਜਿਵੇਂ ਕਿ ਸਟੇਸ਼ਨ ਦੇ ਉੱਤੇ ਵੀ ਜਿਵੇਂ ਕਿ 2000 ਦੇ ਕਰੀਬ ਜਿਹੜੇ ਆ ਇਸ ਟ੍ਰੇਨ ਦੇ ਵਿੱਚ ਸੰਗਤਾਂ ਨੇ ਉੱਥੇ ਬਨਾਰਸ ਜਾਣਾ ਹੈ, ਪਰ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਆ ਸੰਗਤਾਂ ਨੂੰ ਵਿਦਿਆ ਕਰਨ ਦੇ ਲਈ, ਮਹਾਂਪੁਰਸ਼ਾਂ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਅਤੇ ਸੰਗਤਾਂ ਨੂੰ ਇਹ ਟ੍ਰੇਨ ਨੂੰ ਵਿਦਿਆ ਕਰਨ ਦੇ ਲਈ ਇੱਥੇ ਪਹੁੰਚੀਆਂ ਹੋਈਆਂ ਹਨ, ਅਤੇ ਬਹੁਤ ਹੀ ਉਤਸ਼ਾਹ ਜਿਹੜਾ ਆ ਉਹ ਸੰਗਤਾਂ ਦਾ ਜਿਹੜਾ ਉਹ ਨਜ਼ਰ ਆ ਰਿਹਾ ਹੈ। ਸੋ ਜਿਹੜਾ ਡੇਰਾ ਸੱਚਖੰਡ ਬੱਲਾਂ ਦੀ ਤਰਫ ਦੇ ਉੱਤੋਂ ਉਹਨਾਂ ਦੀ ਸਰਪ੍ਰਸਤੀ ਹੇਠ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦੇ ਅਤੇ ਉਹਨਾਂ ਦੇ ਹੋਰ ਜਿਹੜੇ ਸੇਵਾਦਾਰ ਉਹਨਾਂ ਸਾਰਿਆਂ ਵੱਲੋਂ ਇਹ ਜਿਹੜੀ ਟ੍ਰੇਨ ਦੇ ਬੜੇ ਉਤਸ਼ਾਹ ਦੇ ਨਾਲ ਲਿਜਾਈ ਜਾ ਰਹੀ ਹੈ। ਜੀ ਜੇ ਗੱਲ ਕਰਾਂ ਹਜ਼ਾਰਾਂ ਹੀ ਸ਼ਰਧਾਲੂ ਜਿਹੜੇ ਆ ਇਸ ਟ੍ਰੇਨ ਦੇ ਟ੍ਰੇਨ 'ਚ ਜਾ ਰਹੇ ਉਹ ਹਜ਼ਾਰਾਂ ਹੀ ਸ਼ਰਧਾਲੂ ਨੂੰ ਅਲਵਿਦਾ ਕਰਨ ਵਾਸਤੇ ਭੇਜਣ ਵਾਸਤੇ ਪਹੁੰਚੇ ਨੇ। ਹਾਂਜੀ, ਕਹਿੰਦਾ ਵੀ ਸੰਗਤਾਂ ਦੇ ਵਿੱਚ ਉਤਸ਼ਾਹ ਇੰਨਾ ਆ ਕਿਉਂਕਿ ਸਾਰੀਆਂ ਸੰਗਤਾਂ ਜਿਹੜੀਆਂ ਆ ਉਹਨਾਂ ਨੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਵੀ ਗੁਰੂ ਘਰਾਂ ਦੇ ਵਿੱਚ ਵੀ ਗੁਰਪੁਰਬ ਮਨਾਉਣੇ ਹੁੰਦੇ ਆ। ਸੋ ਜਿਹੜੀਆਂ ਸੰਗਤਾਂ ਆ ਇਹ ਇੱਥੇ ਵਿਦਿਆ ਕਰਨ ਦੇ ਲਈ ਨਾ ਉਤਸ਼ਾਹ ਦੇਖਣ ਦੇ ਲਈ ਇਹ ਇੱਕ ਦੇਖਣਾ ਬਣਦਾ ਆ, ਕਿਉਂਕਿ ਬਹੁਤ ਹੀ ਜ਼ਿਆਦਾ ਜਿਹੜਾ ਉਤਸ਼ਾਹ ਆ ਉਹ ਸੰਗਤਾਂ ਦੇ ਵਿੱਚ ਹੈ। ਉਹ ਸਾਰੀਆਂ ਸੰਗਤਾਂ ਜਿਹੜੀਆਂ ਬਨਾਰਸ ਨਹੀਂ ਜਾ ਰਹੀਆਂ ਅਤੇ ਫਿਰ ਵੀ ਜਿਹੜੀ ਲੱਖਾਂ ਦੀ ਤਾਦਾਦ ਦੇ ਵਿੱਚ ਆ ਉਹ ਸੰਗਤ ਜਿਹੜੀ ਆ ਉੱਥੇ ਜਿਹੜੀ ਉਹ ਇਹ ਪਹੁੰਚ ਰਹੀ ਹੈ। ਸੋ ਇਹ ਜਿਹੜੀ ਟ੍ਰੇਨ ਆ ਅੱਜ ਉੱਥੋਂ ਚੁਰੀ ਆ, ਕੱਲ੍ਹ 22 ਫਰਵਰੀ ਨੂੰ ਇਹ ਬਾਅਦ ਦੁਪਹਿਰ ਜਿਹੜੀ ਆ ਉਹ ਕਾਂਸ਼ੀ ਬਨਾਰਸ ਦੀ ਧਰਤੀ ਦੇ ਉੱਤੇ ਜਿਹੜੀ ਆ ਪਹੁੰਚੂਗੀ। ਇਸੇ ਤਰ੍ਹਾਂ ਇਹ 2 ਦਿਨ ਸੰਗਤਾਂ ਜਿਹੜੀਆਂ ਉੱਥੇ ਰਹਿਣਗੀਆਂ। 24 ਫਰਵਰੀ ਨੂੰ ਸਤਿਗੁਰ ਦਾ ਜਿਹੜਾ ਪ੍ਰਕਾਸ਼ ਪੁਰਬ ਆ ਉਹਨੂੰ ਇਹ ਮਨਾਇਆ ਜਾਵੇਗਾ। ਉਹ ਤੋਂ 25 ਫਰਵਰੀ ਜਿਹੜੀ ਹੈ ਇਹੀ ਟ੍ਰੇਨ ਜਿਹੜੀ ਹੈ ਇਸੇ ਟ੍ਰੇਨ ਨੂੰ ਜਿਹੜੀ ਸਾਲਮ ਕੀਤੀ ਹੁੰਦੀ ਹੈ ਇਹ ਵਾਪਸ ਜਲੰਧਰ ਦੀ ਤਰਫ ਨੂੰ ਰਵਾਨਗੀ ਲਊਗੀ ਅਤੇ 26 ਤਰੀਕ ਨੂੰ ਜਿਹੜੀਆਂ ਸੰਗਤਾਂ ਆ ਉਹ ਸ਼ਾਮ ਤੱਕ ਆਪੋ ਆਪਣੇ ਘਰਾਂ ਦੇ ਵਿੱਚ ਜਿਹੜੀਆਂ ਉਹ ਪਹੁੰਚ ਜਾਣਗੀਆਂ। ਸੋ ਇਹ ਪਿਛਲੇ 2000 ਸਾਲ ਤੋਂ ਲੈ ਕੇ ਹੁਣ ਤੱਕ ਇਹ ਵਰਤਾਰਾ ਜਿਹੜਾ ਆ ਉਹ ਲੜੀਵਾਰ ਇਹ ਚੱਲਦਾ ਆ ਰਿਹਾ ਹੈ। ਸੋ ਸੰਗਤਾਂ ਦੇ ਉਤਸ਼ਾਹ ਨੂੰ ਅਸੀਂ ਨਮਨ ਕਰਦੇ ਹਾਂ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਇਸ ਪ੍ਰਕਾਸ਼ ਪੁਰਬ ਦੀਆਂ ਦੁਬਾਰਾ ਫਿਰ ਮੁਬਾਰਕਬਾਦ ਦਿੰਦੇ ਹਾਂ ਸਾਰਿਆਂ ਨੂੰ। ਧੰਨਵਾਦ, ਜੈ ਗੁਰਦੇਵ, ਧੰਨ ਗੁਰਦੇਵ। ਤੁਸੀਂ ਦੇਖ ਸਕਦੇ ਹੋ ਕਾਂਸ਼ੀ ਵਾਸਤੇ ਜਿਹੜੇ ਆ ਸ਼ਰਧਾਲੂ ਜਿਹੜੇ ਇੱਥੋਂ ਰਵਾਨਾ ਹੋਏ ਨੇ ਔਰ ਹਜ਼ਾਰਾਂ ਹੀ ਸ਼ਰਧਾਲੂਆਂ ਨੂੰ ਭੇਜਣ ਵਾਸਤੇ ਜਾਂ ਉਹਨਾਂ ਨੂੰ ਉੱਥੋਂ ਜਾਣ ਵਾਸਤੇ ਉੱਤੇ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦੱਸ ਦਿੰਦੇ ਹਾਂ ਜਲੰਧਰ ਕੈਂਟ ਦੀ, ਜਲੰਧਰ ਰੇਲਵੇ ਸਟੇਸ਼ਨ ਦੀਆਂ ਨੇ। ਜਿਹੜੀ ਟ੍ਰੇਨ ਹੈ ਅੱਜ ਇੱਥੋਂ ਜਲੰਧਰ ਤੋਂ ਰਵਾਨਾ ਹੋਈ ਹੈ, ਕੱਲ੍ਹ ਉੱਥੇ ਪਹੁੰਚੇਗੀ ਔਰ 24 ਤਰੀਕ ਨੂੰ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾਏਗਾ ਔਰ 26 ਤਾਰੀਕ ਨੂੰ ਇਹੀ ਟ੍ਰੇਨ ਜਿਹੜੀ ਹੈ ਸ਼ਰਧਾਲੂਆਂ ਨੂੰ ਵਾਪਸ ਲੈ ਕੇ ਜਲੰਧਰ ਵਾਪਸ ਪਹੁੰਚੇਗੀ। ਕੈਮਰਾਮੈਨ ਪੰਕਜ ਦੇ ਨਾਲ ਵਿਨੇ ਸ਼ਰਮਾ, ਦੈਨਿਕ ਸਵੇਰਾ ਟੀਵੀ, ਜਲੰਧਰ।